कि महाराजा रणजीत सिंह जी इन्ना शानदार राज करते सी हो कि महाराजा रणजीत सिंह जी भेस बदल के लोगों के घर के कंध नाल कन ला के सुनते सी कि मेरी परजा मेरे खिलाफ गल तो नहीं कर रही, कोई कमी तो नहीं हैगी मेरी परजा नू, की गल कर रहे पब्लिक। दरबार चा के तो हरेक ही तो तारीफ कर देता है, इदा सुनिए भेस बदल के लोगों के घर जो गल्ला बातें होंदिया सी कि राजे बारे सरकार बारे की लोगों के व्यू ने सुनते सी, सुनते तो मैं लगता पहला वाले भी होंगे आप कांग्रसी अकाली कंधा ना कन ला के, पर सुनते होने किसी के घर कोई रुपया बचिया तो नहीं, किसी के घर कोई चिट्टे की पुड़ी पहुँचने तो नहीं रह गई, कोई नश नश नशेड़ी भी तो बिना कोई घर रहता नहीं गया, पता करो। वो इस काम वास्ते से फिर किवें तरक्की कर लोगे तुसीं? नहीं हो सकते, वास्ते डेयरिंग डिसीजन लेने पैंदे। अरविंद केजरीवाल जी हिसार जिले के एक छोटे जे पिंड च पैदा होए, बांसल परिवार च पैदा होए, IRS दे पेपर देते, तुसीं हैरान रह जाओगे होशियारपुर हिसार जिले दे पूरे जिले चों दो बंदे सिर्फ सिलेक्ट होए सी, ते माता पिता नू अरविंद केजरीवाल जी दे माता पिता नू 1.5 महीना लग गया रिजल्ट तो बाद लभण वास्ते कि मुंडा कित्थे है, मुंडा कित्थे फिरदा सी, मदर टरीजा दे कैंपां दे विच गरीबां दी सेवा करदा फिरदा सी, उत्थों लभ के लिया। फिर नौकरी तो कर ली पर गल वो दिल वाली बनी नहीं, इनकम टैक्स कमिश्नर लग गए पर कहिंदे गल बनी नहीं, जो करनी चाहुंदे आ इस्तीफा दे के उस दफ्तर दे आपदे दफ्तर दे इनकम टैक्स के दफ्तर च ही इस्तीफा दे के आपदे दफ्तर के मूहरे कुर्सी ला के बह गए, जिहड़ा अंदर जाया करे उन्हूं कहिंदे सी जिहड़ा पैसे मंगो मैनू दसी, लोटा डरन लग गया अफसर, वह कहिंदे यार वह बैठा बाहर बैठा है ये अपने सस्पेंड कराऊ, पहले दिनों ही सी। फिर रामलीला ग्राउंड के पिछों एक एंटी करप्शन मूवमेंट शुरू हुई, वो लोगों ने साथ देता, एक छोटी जी पार्टी बनी, वो पार्टी अज वो 26 नवंबर 2012 नूं पार्टी बनी सी, अज 11.5 साल की पार्टी है जी, 11.5 साल च 2 सूबे च राज है, 2 सूबे च गौरमेंट है, 10 साढ़े जिहड़े ने वो राज्यसभा दे मैंबर ने, 10 5 साढ़े MLA गुजरात च ने, 2 MLA साढ़े गोवा च ने, दिल्ली दे विच MCD साढ़े कोले है, चंडीगढ़ का मेयर साढ़े कोले है, ते हुण बेनती ये करना आ कि 13 MP इत्थों पंजाब चों लोक सभा च भेजो, मजा लै कर रुपया भी अपना दब के दिखा दे कोई, उत्थे दिल्ली चों भी जित रहे हैं, कुरुक्षेत्रा सीट भी आ रही है, असी काम की राजनीति करते हैं, असी धर्म की जा नफरत की राजनीति नहीं करते, धर्म थोड़ा अपना निजी है जी, जे किसी नू निम पूज के संतुष्टि मिलती है, जे किसी नू निम पूज के निम नू मत्था टेक के संतुष्टि मिलती है तो मैं कोई हक नहीं है कहण दा कि तेरे निम नालों मेरी बेरी अच्छी है, ना मैनू बेरी पूज के मिलती है, ये तो तुहाडा अपना जी, जिथे मन खड़दा है खड़ाओ, पर हाँ जो देश का सवाल हो जाए उदो एक हो जाओ, बस देश वेले तुहानू वह वरत लेंदे है, इस करके मैं थोड़े कोल आया आ जिहड़ियां तुहाडियां जिवें हुण आर्ट एंड क्राफ्ट वाले कहिंदे सी हैंडलूम वाले तुहाडे 99.9 मसले सेंटर नाल रिलेटड ने, तो सेंटर पंजाब वाले पासे तो मतलब पता नहीं क्यों उहदी हाथ खिंच लैंदे ना, पंजाब च नहीं कोई गल नहीं। मैं जो नीति आयोग दी मीटिंगां च गया मैं कहा जी RDF का पैसा रोकया, NHM का पैसा रोकया पिया, GST का साडा बकाया बहुत ज़्यादा पिया, VAT के साडे OST के जिहड़े पैसे ने वो साडे दे दो, जो 2-3 बारी कहा, एक अफसर उत्थे मेरा फैन है नीति आयोग च, वो मेरे को आया मैंने कहता मान साहब इतों नहीं मिलने पैसे, मैं क्या जी नीति आयोग चो नहीं मिलने होर कितों मिलने फिर, होर मैं हूँ सिंगापुर तो लेके आवा पैसे पंजाब वास्ते, कहिंदा नहीं जी लोगों को जाओ, मैं कहा पंजाब के लोगों ने तो भेजे इतने 92 सीटा देती, कहिंदे नहीं एक बार फिर जाओ, मैं कि मतलब
ਕਹਿੰਦੇ ਲੋਕ ਸਭਾ ਦੇ ਵਿੱਚ 13 ਦੀਆਂ 13 ਸੀਟਾਂ ਲੈ ਕੇ ਆ ਜਾਓ। ਲੈ ਮਜਾਲ ਹੈ 1 ਰੁਪਈਆ ਵੀ ਤੁਹਾਡਾ ਇਨਸੈਂਟਿਵ ਕੋਈ ਐਸਾ ਜਿਹੜਾ ਪੰਜਾਬ ਦਾ ਰੋਕ ਸਕਣ। ਆਹ ਗੱਲ ਉਹਨੇ ਮੈਨੂੰ ਕਹੀ, ਮੈਂ ਤਾਂ ਆਇਆ ਤੁਹਾਡੇ ਕੋਲ ਕਿਉਂਕਿ ਇਹਨਾਂ ਨੂੰ ਤਾਂ ਵੋਟ ਚਾਹੀਦੀ ਨਹੀਂ ਹੈਗੀ। ਉਹ ਤਾਂ ਕਹਿੰਦੇ ਸਾਡੀਆਂ 370 ਆਉਣਗੀਆਂ, ਜਿੱਥੋਂ ਮਰਜ਼ੀ ਪੂਰੀਆਂ ਕਰ ਲਓ, ਸਾਨੂੰ ਚਾਹੀਦੀ ਹੈ ਸਾਡੇ। ਮੈਨੂੰ ਮੇਰੀਆਂ 13 ਪੂਰੀਆਂ ਕਰ ਦਿਉ, ਮੇਰੇ 13 ਹੱਥ ਹੋ ਜਾਣਗੇ। ਪਾਸਵਰਡ ਮੈਨੂੰ ਪਤਾ ਹੈ ਕਿ ਪਾਰਲੀਮੈਂਟ 'ਚ ਬੋਲੀਦਾ ਕਿਵੇਂ ਹੈ ਅਤੇ ਬੋਲ ਕੇ ਕੰਮ ਕਰਾਈਦਾ ਕਿਵੇਂ ਹੈ। ਉਹ 13 ਦੇ 13 ਨੂੰ ਮੈਂ ਆਪੇ ਦੱਸ ਦੂੰਗਾ, ਤੁਸੀਂ ਥੱਲੇ ਵਾਲਾ ਕੰਮ ਕਰ ਦਿਉ, ਉੱਪਰ 'ਤੇ ਮੇਰੇ 'ਤੇ ਛੱਡ ਦਿਉ। ਮੈਂ ਹੈਗਾ ਇਸੇ ਕੰਮ 'ਤੇ ਹਾਂ। ਮੈਂ ਨਾ ਤਾਂ ਕੋਈ ਬੱਸਾਂ 'ਚ ਸੱਪ ਆਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਸੱਪ ਆਉਣਾ, ਨਾ ਮੈਂ ਕੋਈ ਢਾਬਿਆਂ 'ਚ ਸੱਪ ਆਉਣਾ, ਨਾ ਸ਼ਰਾਬ ਦੇ ਠੇਕਿਆਂ 'ਚ ਸੱਪ ਆਉਣਾ। ਹਿੱਸਾ ਮੈਂ ਜ਼ਰੂਰ ਪਾਉਣਾ, ਪਰ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਸੱਪ ਆਉਣਾ। ਮੈਂ ਤਾਂ ਤੁਹਾਡੇ ਨਾਲ ਖੜੂੰਗਾ, ਤੁਹਾਡਾ ਪੁੱਤ ਬਣ ਕੇ, ਤੁਹਾਡਾ ਭਰਾ ਬਣ ਕੇ, ਤੁਹਾਡਾ ਭਤੀਜਾ ਬਣ ਕੇ। ਇਹਨਾਂ ਨੇ ਮਜ਼ਾਕ ਬਣਾ ਲਿਆ ਡੈਮੋਕਰੇਸੀ ਦਾ। ਅੱਗੇ ਜੀ ਜਿੱਥੋਂ ਅਸੀਂ ਨਹੀਂ ਜਿੱਤਦੇ ਉੱਥੇ ਖਰੀਦ ਲਓ। ਦੱਸੋ ਜਿੱਥੋਂ ਅਸੀਂ ਨਹੀਂ ਜਿੱਤਦੇ ਉੱਥੇ ਵੋਟਾਂ ਹੀ ਕੈਂਸਲ ਕਰ ਦਿਓ। ਚੰਡੀਗੜ੍ਹ ਦੀਆਂ ਵੋਟਾਂ ਦੇਖੋ ਕਿਵੇਂ ਗਿਣੀਆਂ ਸੀ, ਕਿਵੇਂ ਗਿਣਦਾ ਸੀ ਬੰਦਾ ਚੰਡੀਗੜ੍ਹ ਦੀਆਂ ਵੋਟਾਂ। ਜਦੋਂ ਅਸੀਂ ਸੁਪਰੀਮ ਕੋਰਟ ਗਏ, ਚੀਫ ਜਸਟਿਸ ਸਾਹਿਬ ਨੇ ਉਹਨੂੰ ਪੁੱਛਿਆ ਵੀ ਆਹ ਕੀ ਕੀਤਾ, ਕਹਿੰਦਾ ਇਹ ਵੋਟਾਂ ਖਰਾਬ ਹੋਈਆਂ ਹੋਈਆਂ ਸੀ, ਮੈਂ ਨਿਸ਼ਾਨੀ ਲਾਉਂਦਾ ਸੀ। ਕਹਿੰਦੇ ਲਿਆਓ ਖੋਲੋ। ਜਦੋਂ ਖੋਲਿਆ ਕਹਿੰਦਾ ਦੱਸ ਕੀ ਖਰਾਬੀ ਹੈ ਇਹ 'ਚ। 8 ਦੀਆਂ 8 ਪਾਰਲੀਮੈਂਟ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੀਆਂ ਨੇ, ਚਲੋ ਗਿਣੋ। ਉੱਥੇ ਗਿਣੇ, ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਇੱਥੇ ਬੜੇ ਬੜੇ ਵਕੀਲ ਵੀ ਬੈਠੇ ਹੋਣਗੇ, ਪਹਿਲੀ ਵਾਰ ਹੋਇਆ ਕਿ ਸੁਪਰੀਮ ਕੋਰਟ ਨੇ ਡਿਕਲੇਅਰ ਕੀਤਾ ਕਿ ਮੇਅਰ ਆਮ ਆਦਮੀ ਪਾਰਟੀ ਦਾ ਹੋਊਗਾ ਅਤੇ ਗਿਣੀਆਂ ਗਈਆਂ ਵੋਟ। ਆਹ ਆ ਤੁਸੀਂ ਡੈਮੋਕਰੈਟਿਕ ਤਰੀਕੇ ਨਾਲ ਜਿੱਤ ਲਓ, ਸਾਨੂੰ ਸਿਰ ਮੱਥੇ, ਲੋਕਾਂ ਦਾ ਫਤਵਾ ਸਾਨੂੰ ਸਿਰ ਮੱਥੇ। ਕੋਈ ਸਾਡੇ 'ਚ ਕਮੀ ਰਹਿ ਗਈ ਹੋਣੀ ਤਾਂ ਲੋਕਾਂ ਨੇ ਸਾਡਾ ਸਾਥ ਨਹੀਂ ਦਿੱਤਾ, ਅਸੀਂ ਕਬੂਲ ਕਰਾਂਗੇ, ਪਰ ਇੱਦਾਂ ਤਾਂ ਨਾ ਜਿੱਤੋ ਨਾ। ਉਹ ਕਹਿੰਦੇ ਨਾ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਠੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡਾਉਣੇ ਪੈਂਦਾ ਹੈ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ। ਧੱਕੇ ਨਾ ਮਾਰੋ, ਉਹ ਜਿੱਤ ਲੈਣਾ ਅਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ। ਘੱਟੋ ਘੱਟ ਦੁਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ, ਇਹ ਦੁਖੀਆਂ ਨਾਲ ਯੱਕੇ ਮਾਰਦੇ। ਸੋ ਤਾਂ ਤੁਹਾਡੇ ਕੋਲ ਆਏ ਹਾਂ, ਤੁਸੀਂ ਪਹਿਲਾਂ ਚੈੱਕ ਕਰ ਲਏ, ਬੀਜੇਪੀ ਵਾਲੇ ਵੀ ਚੈੱਕ ਕਰ ਲਏ। ਤੁਸੀਂ ਜਿਸ ਵੇਲੇ ਪੰਜਾਬ ਦੀ ਇੰਡਸਟਰੀ ਦੇ ਹੱਕ ਖੋਏ ਜਾ ਰਹੇ ਸੀ, ਉਸ ਵੇਲੇ ਕਿੱਥੇ ਸੀ ਤੁਹਾਡੇ MP? ਚਲੋ ਇੱਕ ਸਾਡਾ ਜਲੰਧਰ ਤੋਂ, ਬਾਕੀ 12 ਜਿਸ ਵੇਲੇ ਕਿਸਾਨਾਂ ਦਾ ਮਸਲਾ ਹੋਇਆ ਸੀ ਕਿੱਥੇ ਸੀ? ਜਿਸ ਵੇਲੇ 26 ਜਨਵਰੀ 'ਚ ਸਾਡੇ ਪੰਜਾਬ ਦੀ ਝਾਕੀ ਹੋਈ ਕੱਢੀ ਜਾ ਰਹੀ ਸੀ ਉਦੋਂ ਕਿੱਥੇ ਸੀ ਜਿਹੜੇ ਇੱਥੋਂ ਨੁਮਾਇੰਦੇ? ਮੈਂ ਇਕੱਲਾ ਲੜੀ ਜਾਂਦਾ ਜੀ ਉਹਨਾਂ ਨਾਲ, ਮੈਂ ਚੰਗਾ ਭਲਾ ਕਲਾਕਾਰ ਸੀ, ਮੈਂ ਕੋਈ ਫੇਲ ਕਲਾਕਾਰ ਤਾਂ ਹੈ ਨਹੀਂ ਸੀਗਾ ਕਿ ਇੱਧਰ ਆ ਗਿਆ ਫੇਲ ਹੋ ਕੇ। ਮੈਂ ਤਾਂ ਆਪਣਾ ਚੱਲਦਾ ਟੌਪ 'ਤੇ ਆਪਣਾ ਕਰੀਅਰ ਛੱਡ ਕੇ ਆਇਆ। ਮੈਨੂੰ ਕੀ ਲੋੜ ਸੀ ਇਹਨਾਂ ਨਾਲ ਪੰਗੇ ਲੈਣ ਦੀ ਜੀ? ਮੈਨੂੰ ਕੀ ਲੋੜ ਸੀ ਇਹਨਾਂ ਨਾਲ ਲੜਾਈਆਂ ਲੜਨ ਦੀ? ਕੇਜਰੀਵਾਲ ਅਫਸਰ ਸੀ, ਉਹਨੂੰ ਕੀ ਲੋੜ ਸੀ ਰੋਜ਼ ਆਲੋਚਨਾ, ਰੋਜ਼ ED ਦਾ ਸੰਮਣ ਆਉਂਦਾ? ਤੁਹਾਡੇ ਕਰਕੇ ਲੜ ਰਹੇ ਹਾਂ ਅਸੀਂ, ਆਪਣੇ ਬੱਚਿਆਂ ਕਰਕੇ ਨਹੀਂ ਲੜ ਰਹੇ, ਤੁਹਾਡੇ ਬੱਚਿਆਂ ਕਰਕੇ ਲੜ ਰਹੇ ਹਾਂ। ਇਸ ਕਰਕੇ ਤੁਹਾਡਾ ਸਾਥ ਲੈਣ ਵਾਸਤੇ ਆਇਆ ਕਿ ਮੈਂ ਇਕੱਲਾ ਲੜ ਰਿਹਾ BJP ਨਾਲ, ਇਕੱਲਾ ਲੜ ਰਿਹਾ ਸੈਂਟਰ ਨਾਲ, ਇਕੱਲਾ ਲੜ ਰਿਹਾ ਗਵਰਨਰ ਨਾਲ, ਪੰਜਾਬ ਵਾਸਤੇ। 2 ਸਾਲ ਹੋ ਗਏ, ਅੱਜ 16 ਨੂੰ 2000 ਹੋ ਜਾਣਗੇ। 1 ਰੁਪਈਏ ਦਾ ਵੀ ਤੁਹਾਨੂੰ ਕੋਈ ਕਪੜਾ ਸਾਹਮਣੇ ਆਇਆ ਹੋਵੇ, ਮੁੱਖ ਮੰਤਰੀ ਨੇ 1 ਰੁਪਈਆ ਲੈ ਲਿਆ, 1 ਰੁਪਈਆ, ਸਿੰਗਲ ਰੁਪੀਜ਼ ਨੋ। ਕਿਉਂ? ਕਿਉਂਕਿ ਯਾਰ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਇਆ, ਇੱਦੂ ਵੱਡਾ ਹੋਰ ਲੋਕ ਕੀ ਦੇ ਦੇਣਗੇ? ਪੰਜਾਬ ਦੀ ਸਭ ਤੋਂ ਵੱਡੀ ਕੁਰਸੀ 'ਤੇ ਬਿਠਾਤਾ, ਇਹ ਤੋਂ ਵੱਧ ਕੀ ਦੇ ਦੇਣਗੇ ਲੋਕ ਹੋਰ? ਫਿਰ ਤਾਂ ਰੱਬ ਨੂੰ ਧਰਤੀ 'ਤੇ ਥੱਲੇ ਲਾਉਣ ਵਾਲੀ ਗੱਲ ਹੀ ਹੈ, ਤਾਂ ਫਿਰ ਉਦੋਂ ਬਾਅਦ ਹੋਰ ਕੀ ਚਾਹੁੰਦੇ ਆ ਰੱਬ ਤੋਂ? ਹੁਣ ਫਰਜ਼ ਇਹ ਬਣਦਾ ਕਿ ਇਸ ਅਹੁਦੇ 'ਤੇ ਗਰਿਮਾ ਨੂੰ ਕਾਇਮ ਰੱਖੀਏ, ਇਸ ਅਹੁਦੇ ਦੀ ਗਰਿਮਾ 'ਤੇ ਬਹਿ ਕੇ ਲੋਕਾਂ ਦਾ ਭਲਾ ਕਰ ਦਈਏ। ਮੇਰੇ ਅੱਜ ਦੇ ਇਸ ਸਮਾਗਮ 'ਚੋਂ 4 ਤੁਹਾਡੀ ਤਰੱਕੀ ਹੋਵੇ, ਉਹਦੇ ਨਾਲ 5 ਚੁੱਲ੍ਹੇ ਹੋਰ ਬਲਣਗੇ, ਤੁਸੀਂ ਵੱਧ ਲੇਬਰ ਰੱਖੋਗੇ, ਵੱਧ ਤੁਹਾਨੂੰ ਰੋਜ਼ਗਾਰ ਦੇ ਮੌਕੇ ਪੈਦਾ ਹੋਣਗੇ, ਤੁਹਾਡਾ ਯੂਨਿਟ ਵਧੂਗਾ ਤਾਂ ਲੋਕਾਂ ਦਾ ਰੋਜ਼ਗਾਰ ਵਧੂਗਾ। ਉਹ ਬਾਹਰਲੇ ਮੁਲਕਾਂ ਵੱਲ ਜਾਣ ਦਾ ਖਿਆਲ ਛੱਡਣਗੇ, ਕਿੱਥੋਂ ਤੱਕ